ਤੁਸੀਂ ਵੇਖ ਰਹੇ ਹੋ ਜਸ ਪੰਜਾਬੀ, ਮੈਂ ਹਾਂ ਤੁਹਾਡੇ ਨਾਲ ਹਰਕੀਰਤ ਸਿੰਘ ਆਲੂਵਾਲੀਆ। ਤੇ ਥਰਸਡੇ ਇਸ ਟਾਈਮ ਅਸੀਂ ਹਰ ਵੀਕ ਲੈ ਕੇ ਆਉਨੇ ਆ ਰੀਅਲ ਏਸਟੇਟ ਦੀ ਐਡਵਾਈਸ ਅਤੇ ਮੌਰਗੇਜ ਦੀ ਐਡਵਾਈਸ, ਔਰ ਕੋਸ਼ਿਸ਼ ਕਰਦੇ ਆ ਕਿ ਤੁਹਾਨੂੰ ਸਾਰੇ ਸਵਾਲਾਂ ਦਾ ਜਵਾਬ ਜਿਹੜਾ ਉਹ ਦੇ ਸਕੀਏ। ਜਿਹੜਾ ਪ੍ਰੋਗਰਾਮ ਹੈਗਾ ਬਕਾਇਦਾ ਤੌਰ ਦੇ ਉੱਤੇ, ਜਿੰਨੇ ਵੀ ਵਿਊਅਰਸ ਨਿਊਯਾਰਕ ਵਿਖੇ ਆਪਣਾ ਘਰ ਲੱਭ ਰਹੇ ਹਨ ਔਰ ਨਿਊਯਾਰਕ ਵਿਖੇ ਉਹਨਾਂ ਨੂੰ ਆਪਦਾ ਡ੍ਰੀਮ ਹਾਊਸ ਚਾਹੀਦਾ, ਉਸ ਅਮੈਰੀਕਨ ਡ੍ਰੀਮ ਨੂੰ ਤੁਸੀਂ ਪੂਰਾ ਕਰਨਾ ਚਾਹੁੰਦੇ ਹੋ, ਤਾਂ ਸ਼ੋਅ ਤੁਹਾਡੇ ਲਈ ਬਹੁਤ ਇੰਪੋਰਟੈਂਟ ਹੈ, ਕਿਉਂਕਿ ਇੱਥੇ ਤੁਸੀਂ ਕਈ ਸਾਰੀ ਐਡਵਾਈਸਿਸ ਲੈਂਦੇ ਹੋ ਕਿ ਫਸਟ ਟਾਈਮ ਹੋਮ ਬਾਇਰ ਹੋ ਤਾਂ ਘਰ ਕਿਵੇਂ ਬਾਏ ਕਰ ਸਕਦੇ ਹੋ, ਜਾਂ ਫਿਰ ਜੇਕਰ ਤੁਸੀਂ ਇੱਥੇ ਸ਼ਿਫਟ ਹੋਏ ਹੋ ਫਰੋਮ ਡਿਫਰੈਂਟ ਸਟੇਟ ਐਂਡ ਯੂ ਵਾਂਟ ਟੂ ਬਾਏ ਯੋਰ ਓਨ ਡ੍ਰੀਮ ਹਾਊਸ, ਹਾਓ ਓਮਨੀ ਹੈਲਪਿੰਗ ਯੂ ਆਊਟ ਟੂ ਬਾਏ ਯੋਰ ਹਾਊਸ। ਸਿੱਧਾ ਲੈ ਕੇ ਚੱਲਦੇ ਹਾਂ ਤੁਹਾਨੂੰ ਪੰਜਾਬੀਆਂ ਦੇ ਦਿਲ, ਪੰਜਾਬੀਆਂ ਦੀ ਧੜਕਣ ਅਤੇ ਪੰਜਾਬੀਆਂ ਦੇ ਸਿਆਸੀ ਦੇ ਪੰਥਕ ਗੜ ਰਿਚਮੰਡ ਹਿੱਲ, ਜਿਹਨੂੰ ਲਿਟਲ ਪੰਜਾਬ ਵੀ ਕਿਹਾ ਜਾਂਦਾ, ਜਿੱਥੋਂ ਸਾਡੇ ਨਾਲ ਪੰਜਾਬ ਐਵਨਿਊ ਤੋਂ ਹਰਮਨ ਸਿੰਘ ਜੀ ਮੌਜੂਦ ਹਨ ਅਤੇ ਉਹਨਾਂ ਦੇ ਨਾਲ ਉਹਨਾਂ ਦੇ ਟੀਮ ਦੇ ਇੱਕ ਮੈਂਬਰ ਹਨ ਜੋ ਕਿ ਹਿੱਸਾ ਅਤੇ ਟੀਮ ਦੇ ਹਨ, ਪਰ ਉਹਨਾਂ ਨੂੰ ਸਾਡੀ ਕਮਿਊਨਿਟੀ ਜਾਣਦੀ ਹੀ ਨਹੀਂ ਸਗੋਂ ਪਹਿਚਾਣਦੀ ਹੀ ਨਹੀਂ ਸਗੋਂ ਮਾਣ ਵੀ ਕਰਦੀ ਹੈ, ਕਿਉਂਕਿ ਉਹਨਾਂ ਦੀ ਦੇਣ ਸਾਡੀ ਕਮਿਊਨਿਟੀ ਨੂੰ ਬਹੁਤ ਖਾਸ ਹੈ। ਔਰ ਜਦ ਗੱਲ ਉਹਨਾਂ ਦੇ ਨਾਲ ਬੈਠੇ ਹਰਮਨ ਸਿੰਘ ਜੀ ਦੀ ਹੁੰਦੀ ਹੈ ਤਾਂ ਕਿਸ ਤਰੀਕੇ ਨਾਲ ਉਹ ਓਮਨੀ ਰਿਐਲਿਟੀ ਦੇ ਹਿੱਸਾ ਬਣੇ ਅਤੇ ਨਾਲ ਹੀ ਉਹਨਾਂ ਨੇ ਕਮਿਊਨਿਟੀ ਨੂੰ ਸਰਵ ਕਰਨ ਦੇ ਲਈ ਰੀਅਲ ਇਸਟੇਟ ਇੰਡਸਟਰੀ ਦੇ ਵਿੱਚ ਆਪਣਾ ਪੈਰ ਵੀ ਰੱਖਿਆ ਅਤੇ ਕਿਸ ਤਰੀਕੇ ਨਾਲ ਉਹ ਸਰਵ ਵੀ ਕਰ ਰਹੇ ਹਨ। ਆਓ ਸਿੱਧਾ ਲੈ ਕੇ ਚੱਲਦੇ ਹਾਂ ਤੁਹਾਨੂੰ ਪੰਜਾਬ ਐਵਨਿਊ, ਜਿੱਥੇ ਮੌਜੂਦ ਹਨ ਮਾਸਟਰ ਮੋਹਿੰਦਰ ਸਿੰਘ ਜੀ ਅਤੇ ਉਹਨਾਂ ਦੇ ਨਾਲ ਹਰਮਨ ਸਿੰਘ ਜੀ। ਦੋਵਾਂ ਦਾ ਮੈਂ ਇਸ ਮੰਚ ਦੇ ਉੱਤੇ ਸਵਾਗਤ ਕਰਦਾ ਅਤੇ ਨਾਲ ਹੀ ਇਸ ਗੱਲ ਨੂੰ ਜ਼ਰੂਰ ਕਹਿਣਾ ਚਾਹੁੰਦਾ ਕਿ ਜਿੱਥੇ ਹਰਮਨ ਸਿੰਘ ਜੀ ਸਾਨੂੰ ਹਰ ਵੀਕ ਆ ਕੇ ਐਡਵਾਈਸ ਦਿੰਦੇ ਹਨ, ਉੱਥੇ ਮਾਸਟਰ ਮੋਹਿੰਦਰ ਸਿੰਘ ਜੀ ਵੀ ਅੱਜ ਸਾਡੇ ਨਾਲ ਮੌਜੂਦ ਹਨ, ਕਮਿਊਨਿਟੀ ਲੀਡਰ ਹਨ। ਬਾਬਾ ਮੱਖਣ ਸ਼ਾਹ ਲੁਬਾਣਾ ਸਿੱਖ ਸੈਂਟਰ ਦੀ ਗੱਲ ਕਰੀਏ, ਇਹਦੇ ਸਾਬਕਾ ਮੁੱਖ ਸੇਵਾਦਾਰ ਵੀ ਰਹਿ ਚੁੱਕੇ ਹਨ ਔਰ ਇੰਸ਼ੋਰੈਂਸ ਅਤੇ ਰੀਅਲ ਇਸਟੇਟ ਇੰਡਸਟਰੀ ਦੇ ਵਿੱਚ ਇਹਨਾਂ ਦਾ ਪੇਸ਼ਾ ਹੈਗਾ। ਔਰ ਪੰਜਾਬ ਅਤੇ ਪੰਜਾਬੀਅਤ ਜਦ ਵੀ ਗੱਲ ਹੁੰਦੀ ਹੈ ਔਰ ਕਿਸ ਤਰੀਕੇ ਨਾਲ ਪੰਜਾਬ ਦੇ ਸੱਭਿਆਚਾਰ ਨੂੰ ਔਰ ਉਸ ਵਿਰਾਸਤ ਨੂੰ ਸਾਂਭ ਕੇ ਰੱਖਣ ਦੀ ਲੋੜ ਹੈ, ਪਿਛਲੇ ਕਈ ਸਾਲਾਂ ਤੋਂ ਨਿਊਯਾਰਕ ਦੇ ਵਿੱਚ ਮਾਸਟਰ ਮੋਹਿੰਦਰ ਸਿੰਘ ਜੀ ਆਪਣੀ ਸੇਵਾਵਾਂ ਨਿਭਾ ਰਹੇ ਹਨ ਅਤੇ ਨਾਲ ਹੀ ਕਮਿਊਨਿਟੀ ਐਮਪਾਵਰਮੈਂਟ ਅਤੇ ਸਿੱਖ ਅਕਨੋਲੇਜਮੈਂਟ ਰਿਕੋਗਨੀਸ਼ਨ ਦੇ ਉੱਤੇ ਵੀ ਕਾਫੀ ਲੰਬੇ ਸਮੇਂ ਤੋਂ ਕੰਮ ਕਰ ਰਹੇ ਹਨ। ਔਰ ਜਦ ਪੰਜਾਬ ਦੇ ਕਿਸੇ ਵੀ ਪੰਥਕ ਜਾਂ ਸਿਆਸੀ ਇਸ਼ੂ ਦੀ ਗੱਲ ਹੁੰਦੀ ਹੈ, ਮਾਸਟਰ ਮੋਹਿੰਦਰ ਸਿੰਘ ਹੋਰਾਂ ਤੋਂ ਬਿਹਤਰੀਨ ਸਮਝਣ ਦੀ ਸਾਡੀ ਕੋਸ਼ਿਸ਼ ਹੁੰਦੀ ਹੈ ਔਰ ਉਹਨਾਂ ਤੋਂ ਬਿਹਤਰੀਨ ਕੋਈ ਸਮਝਾ ਵੀ ਨਹੀਂ ਸਕਦਾ ਕਿ ਆਖਿਰਕਾਰ ਜਿਹੜੇ ਇਸ਼ੂਜ਼ ਹਨ ਉਹ ਆਖਿਰਕਾਰ ਕੀ ਹਨ। ਸਭ ਤੋਂ ਪਹਿਲਾਂ ਸ਼ੁਰੂਆਤ ਮੈਂ ਅੱਜ ਇਸ ਪ੍ਰੋਗਰਾਮ ਦੀ ਮਾਸਟਰ ਮੋਹਿੰਦਰ ਸਿੰਘ ਹੋਰਾਂ ਨਾਲ ਕਰਨਾ ਚਾਹਾਂਗਾ, ਹਰਮਨ ਸਿੰਘ ਹੋਰਾਂ ਨਾਲ ਵੀ ਜ਼ਰੂਰ ਕਰਨਾ ਚਾਹਾਂਗਾ। ਸਭ ਤੋਂ ਪਹਿਲੇ ਮਾਸਟਰ ਜੀ, ਵੈਲਕਮ ਟੂ ਦਿਸ ਵੰਡਰਫੁਲ ਸ਼ੋਅ, ਵੀ ਆਲਵੇਜ਼ ਗਿਵ ਐਡਵਾਈਸ ਟੂ ਆਰ ਵਿਊਅਰਸ ਵਿਦ ਹਰਮਨ ਸਿੰਘ ਜੀ ਐਂਡ ਵੀ ਆਰ ਸੋ ਲੱਕੀ ਟੂਡੇ ਦੈਟ ਯੂ ਆਰ ਵਿਦ ਅਸ ਐਂਡ ਵਿਲ ਸੀਕ ਸਮ ਐਡਵਾਈਸ ਵੈਨ ਇਟ ਕਮਸ ਟੂ ਰੀਅਲ ਇਸਟੇਟ ਇੰਡਸਟਰੀ, ਬਿਕੋਜ ਯੂ ਹੈਵ ਅ ਵੈਰੀ ਗੁੱਡ ਐਕਸਪੀਰੀਅੰਸ ਐਂਡ ਯੂ ਨੋ ਦੀ ਇਨ ਐਂਡ ਆਊਟ ਵਟਸ ਹੈਪਨਿੰਗ ਵੈਨ ਇਟ ਕਮਸ ਟੂ ਮੌਰਗੇਜ, ਇੰਸ਼ੋਰੈਂਸ ਐਂਡ ਰੀਅਲ ਇਸਟੇਟ। ਮਾਸਟਰ ਜੀ, ਵੀ ਵੈਲਕਮ ਯੂ। ਮਾਸਟਰ ਜੀ, ਕੀ ਕਹਿਣਾ ਚਾਹੋਗੇ ਇਸ ਪ੍ਰੋਗਰਾਮ ਦੀ ਸ਼ੁਰੂਆਤ ਦੇ ਵਿੱਚ, ਕਿਉਂਕਿ ਕਈ ਸਾਰੇ ਜਿਹੜੇ ਸਾਡੇ ਵਿਊਅਰਸ ਹਨ ਅੱਜ ਤੱਕ ਉਹਨਾਂ ਨੇ ਕੋਸ਼ਿਸ਼ ਤਾਂ ਕੀਤੀ ਘਰ ਆਪਣਾ ਲੈਣ ਦੀ, ਪਰ ਹਜੇ ਤੱਕ ਉਹ ਰੈਂਟ ਦੇ ਉੱਤੇ ਰਹਿ ਰਹੇ ਨੇ, ਔਰ ਜਿੱਥੋਂ ਅਸੀਂ ਇਸ ਪ੍ਰੋਗਰਾਮ ਦੀ ਸ਼ੁਰੂਆਤ ਕਰ ਰਹੇ, ਯਾਨੀ ਕਿ ਜਿੱਥੋਂ ਤੁਸੀਂ ਜਿੱਥੇ ਤੁਸੀਂ ਬੈਠੇ ਹੋਏ ਹੋ ਉੱਥੇ ਹਜੇ ਵੀ ਕਈ ਸਾਡੇ ਸਾਰੇ ਭਰਾ ਹਨ, ਸਾਡੀ ਭੈਣਾਂ ਹਨ ਜੋ ਕਿ ਆਪਦੇ ਘਰ ਦੀ ਉਡੀਕ ਦੇ ਵਿੱਚ ਹਨ, ਕੀ ਕਹਿਣਾ ਚਾਹੋਗੇ? ਦੇਖੋ, ਓਮਨੀ ਮਾਰਕੀਟ ਜਿਹੜਾ ਇੱਕ ਬੜਾ ਪੁਰਾਣਾ ਅਦਾਰਾ ਹੈ, ਆਈ ਥਿੰਕ 25 to 26 ਈਅਰ ਓਲਡ, ਔਰ ਇਹਨਾਂ ਨੇ ਬੜਾ ਕਮਿਊਨਿਟੀ ਦਾ ਕਾਰੋਬਾਰ ਖਰੀਦਣ ਦੇ ਵਿੱਚ ਕਾਫੀ ਲੋਕਾਂ ਨੂੰ ਸਹਿਯੋਗ ਦਿੱਤਾ ਹੈ, ਅਗਵਾਈ ਵੀ ਦਿੱਤੀ ਹੈ, ਅਤੇ ਮੈਂ ਸਮਝਣਾ ਘਰ ਖਰੀਦਣ ਦੀ ਆਸ ਜਿਹੜੀ ਹੈ ਉਹ ਸਾਰਿਆਂ ਨੂੰ ਹੁੰਦੀ, ਭਾਵੇਂ ਕਿਸੇ ਕੋਲ ਪੈਸੇ ਘੱਟ ਵੀ ਹੋਣ ਅਤੇ ਵੱਧ ਵੀ ਹੋਣ, ਲੇਕਿਨ ਘਰ ਦੀ ਆਸ ਇੱਕ ਅਜਿਹੀ ਆਸ ਹੈ ਜਿਹਨੂੰ ਹਰ ਮਨੁੱਖ ਜਿਹੜਾ ਉਹ ਪੂਰੀ ਕਰਨਾ ਚਾਹੁੰਦਾ, ਉਹ ਚਾਹੁੰਦਾ ਮੈਂ ਆਪਣੇ ਘਰ 'ਚ ਰਹਾਂ, ਘਰ ਵਿੱਚ ਪਿੱਛੇ ਲਾਣ ਹੋਵੇ, ਮੇਰੇ ਬੱਚੇ ਜਿਹੜੇ ਨੇ ਉਹ ਪਿੱਛੇ ਆਰਾਮ ਨਾਲ ਖੇਡ ਸਕਣ, ਗੱਡੀਆਂ ਪਾਰ ਕਰ ਲੈਣ, ਅਤੇ ਇਹ ਮੈਂ ਸਮਝਣਾ ਪੰਜਾਬੀ ਸ਼ਾਨ ਵੀ ਸਮਝਦੇ ਨੇ ਕਿ ਮੇਰਾ ਆਪਣਾ ਘਰ ਹੈ। ਮੈਂ ਸਮਝਣਾ ਸਾਰਿਆਂ ਨੂੰ ਵਾਹਿਗੁਰੂ ਕਰੇ ਸਾਰਿਆਂ ਦੀ ਇਹ ਆਸ ਉਮੀਦ ਪੂਰੀ ਹੋਵੇ। ਮੈਂ ਸਮਝਣਾ ਜਿਹੜਾ ਕੋਸ਼ਿਸ਼ ਕਰਦਾ ਉਹ ਕੋਈ ਨਾ ਕੋਈ ਰਾਹ ਲੱਭੀ ਲੈਂਦਾ, ਕੋਈ ਐਸੀ ਗੱਲ ਨਹੀਂ, ਅਸੀਂ ਰੈਂਟ ਵੀ ਦਿੰਦੇ ਹਾਂ 1800 to 1900 ਤੋਂ ਘੱਟ, ਵਨ ਬੈਡਰੂਮ ਦਾ ਵੀ ਰੈਂਟ ਨਹੀਂ ਹੈ, ਅਤੇ ਬਹੁਤੀ ਮਾਰਗੇ ਜਿਹੜੀ ਹੈ ਪੈਂਦੀ ਨਹੀਂ, ਬਹੁਤੀ $2,300-2400 ਵਿੱਚ ਮਾਰਗੇ 'ਚ ਇੱਕ ਫੈਮਿਲੀ ਹਾਊਸ ਜਿਹੜਾ ਬੜਾ ਵਧੀਆ ਜਿਹੜਾ ਤੁਸੀਂ ਖਰੀਦ ਸਕਦੇ ਹੋ। ਸਿਰਫ ਥੋੜ੍ਹਾ ਹਿੰਮਤ ਕਰਨ ਦੀ ਲੋੜ ਹੈ, ਕੰਮ ਤਾਂ ਹਰੇਕ ਔਖਾ ਹੈ, ਪਰ ਜੇ ਹਿੰਮਤ ਕਰੋਗੇ ਤਾਂ ਕੋਈ ਐਡੀ ਗੱਲ ਨਹੀਂ, ਮਾਰਗੇ ਦਾ ਲੋਨ ਵੀ ਮਿਲ ਜਾਂਦੇ ਨੇ, ਸਾਰੇ ਕੰਮ ਹੋ ਜਾਂਦੇ ਨੇ, ਔਰ ਸਾਡੇ ਕੋਲ ਬੜੀ ਸੰਸਥਾ ਓਮਨੀ ਮਾਰਗੇ ਜਿਹੜੀ ਹੈ, ਬੜੀ ਪੁਰਾਣੀ ਅਤੇ ਬੜੀ ਤਜਰਬੇਕਾਰ ਸੰਸਥਾ ਹੈ,
ਜਿਹੜੀ ਸਾਨੂੰ ਸਾਰੀਆਂ ਸਾਡੀਆਂ ਲੋੜਾਂ ਦੇ ਵਿੱਚ ਸਾਡੀ ਅਗਵਾਈ ਵੀ ਕਰ ਸਕਦੇ ਨੇ, ਸਾਨੂੰ ਮਦਦ ਵੀ ਕਰ ਸਕਦੇ ਨੇ। ਬਿਲਕੁਲ ਹਰਮਨ ਸਿੰਘ ਜੀ, ਕਿਵੇਂ ਸਵਾਗਤ ਕਰਨਾ ਚਾਹੋਗੇ ਮਾਸਟਰ ਮੋਹਿੰਦਰ ਸਿੰਘ ਹੋਰਾਂ ਦਾ? ਮੇਰੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਬਿਲਕੁਲ ਜੀ, ਕਮਿਊਨਿਟੀ ਦੇ ਲੀਡਰ ਨੇ ਸਾਡੇ ਬਾਬਾ ਮੱਖਣ ਸ਼ਾਹ ਲੰਬਾਣਾ ਗੁਰਦੁਆਰੇ ਦੇ ਪਹਿਲੇ ਪ੍ਰਧਾਨ ਰਹੇ ਨੇ ਅਤੇ ਬੜਾ ਹਿਸਟੋਰੀਕਲ ਗੁਰਦੁਆਰਾ, ਰਿਚਮੰਡ ਹਿਲਸ ਬੜਾ ਯੂਨੋ ਸੈਕਿੰਡ ਲਾਰਜੈਸਟ ਗੁਰਦੁਆਰਾ ਹੈ, ਗੁਰੂ ਘਰ ਹੈ, ਅਤੇ ਬੜੀ ਵੱਡੀ ਕਮਿਊਨਿਟੀ ਵਿੱਚ ਇਹਨਾਂ ਦੇ ਬਹੁਤ ਦੇਣ ਹੈਗੀ ਹੈ। ਜੋ ਕਮਿਊਨਿਟੀ ਨੂੰ ਅੱਛੀ ਲੀਡਰਸ਼ਿਪ ਚਾਹੀਦੀ ਹੁੰਦੀ ਹੈ, ਉਸ ਲੀਡਰਸ਼ਿਪ 'ਚ ਇੱਕ ਇੱਕ ਸਟਾਫ ਲੀਡਰ ਹੈਗੇ ਨੇ ਸਾਡੇ, ਜਿਹੜੇ ਅਸੀਂ ਇਹਨਾਂ ਨੂੰ ਫੋਲੋ ਕਰਦੇ ਹਾਂ ਕਿ ਕਿਸੇ ਨਾ ਕੋਈ ਨਾ ਹਰ ਕਮਿਊਨਿਟੀ ਨੂੰ ਰਿਪ੍ਰੈਜੈਂਟੇਸ਼ਨ ਚਾਹੀਦੀ ਹੁੰਦੀ ਹੈ ਇੱਕ ਗੁੱਡ ਲੀਡਰ ਦੀ, ਅਤੇ ਵੀ ਲੁੱਕ ਆਫਟਰ ਹਿਮ ਕਿ ਬਈ ਵੀ ਆਰ ਦੇ ਹੈਂਡਲ ਦਿਸ ਕਮਿਊਨਿਟੀ ਸੋ ਵੈਲ। ਔਰ ਸਾਡਾ ਜਿਵੇਂ ਅਸੀਂ ਕਹਿੰਦੇ ਹਾਂ ਕਿ ਰਿਚਮੰਡ ਹਿਲ ਦੇ ਵਿੱਚ ਕਾਫੀ ਸਾਡੇ ਪੰਜਾਬੀਆਂ ਦਾ ਗੜ ਹੈਗਾ ਵੇ, ਸਾਡੇ ਗੁਰੂ ਘਰ ਨੇ, ਅਤੇ ਗੁਰੂ ਘਰਾਂ ਦੀ ਰਿਪ੍ਰੈਜੈਂਟੇਸ਼ਨ ਅੱਛੀ ਤਰੀਕੇ ਨਾਲ ਹੋਈ, ਉਹ ਬੜੀ ਵੱਡੀ ਸਾਡੇ ਲਈ ਗਿਫਟ ਹੁੰਦਾ ਸਾਡੇ ਲਈ। ਰਾਈਟ, ਸੋ ਐਜ਼ ਇਨ ਕਮਿੰਗ ਫਰੋਮ ਇੰਸ਼ੋਰੈਂਸ ਟ੍ਰੇਡ ਟੂ ਰੀਅਲਟਰ ਟੂ ਮੋਰਗੇਜ, ਮਾਸਟਰ ਮੋਹਿੰਦਰ ਸਿੰਘ ਜੀ ਇਜ਼ ਆਲਸੋ ਪਾਰਟ ਆਫ ਦ ਕੰਪਨੀ। ਇਫ ਯੂ ਵਾਂਟ ਟੂ ਸੀਕ ਐਨੀ ਕਾਇੰਡ ਆਫ ਐਡਵਾਈਸ ਫਰੋਮ ਹਿਮ, ਯੂ ਕੈਨ ਕਾਲ 718-441-7000। ਐਂਡ ਹਰਮਨ ਜੀ ਹੋਰਾਂ ਨਾਲ ਵੀ ਜੇਕਰ ਤੁਸੀਂ ਰਾਬਤਾ ਕਰਨਾ ਚਾਹੁੰਦੇ ਹੋ ਤਾਂ ਵੀ ਤੁਸੀਂ 718-441-7000 ਉੱਤੇ ਕਾਲ ਕਰ ਸਕਦੇ ਹੋ। ਹਰਮਨ ਜੀ ਸਵਾਲ ਲੈ ਲੈਣੇ ਜਿਹੜੇ ਦਰਸ਼ਕਾਂ ਨੇ ਸਾਨੂੰ ਸਵਾਲ ਭੇਜੇ ਹਨ। ਪਹਿਲਾ ਸਵਾਲ ਹੈ ਜੀ ਕਿ ਵੀ ਜਸਟ ਮੂਵ ਫਰੋਮ ਬਾਲਟੀਮੋਰ ਟੂ ਨਿਊਯਾਰਕ ਐਂਡ ਵਾਂਟ ਟੂ ਬਾਏ ਦਾ ਹਾਊਸ, ਕੈਨ ਵੀ ਅਪਲਾਈ ਫੋਰ ਲੋਨ ਵਿਦ ਨਿਊ ਜੋਬ ਇਨ ਨਿਊਯਾਰਕ? ਬਿਲਕੁਲ ਜੀ, ਤੁਸੀਂ ਅਗਰ ਕਿਸੇ ਦੂਜੀ ਸਟੇਟ ਤੋਂ ਮੂਵ ਹੋ ਰਹੇ ਹੋ, ਜਿਵੇਂ ਕਾਫੀ ਲੋਕ ਐਸੇ ਕੁਈਨਸ ਤੋਂ ਲੋਂਗ ਮੂਵ ਹੋ ਰਹੇ ਨੇ, ਤੁਸੀਂ ਬਾਲਟੀਮੋਰ ਤੋਂ ਨਿਊਯਾਰਕ 'ਚ ਮੂਵ ਹੋ ਰਹੇ ਹੋ, ਇਹੀ ਹੁੰਦਾ ਕਿ ਤੁਹਾਡਾ ਜਾਬ ਰੈਫਰੈਂਸ ਕੀ ਹੈ, ਤੁਸੀਂ ਕਿਸ ਬੇਸ 'ਤੇ ਮੂਵ ਹੋ ਰਹੇ ਹੋ, ਜਾਬ ਦੀ ਬੇਸ 'ਤੇ ਮੂਵ ਹੋ ਰਹੇ ਹੋ, ਜਾਬ ਟ੍ਰਾਂਸਫਰ ਹੋ ਰਿਹਾ ਜਾਂ ਤੁਸੀਂ ਤੁਹਾਡਾ ਬਿਜ਼ਨਸ ਮੂਵ ਕਰ ਰਹੇ ਹੋ, ਅਤੇ ਉਹ ਥੋੜ੍ਹਾ ਐਕਸਪਲੇਨ ਕਰਨਾ ਪੈਂਦਾ ਬੈਂਕ ਨੂੰ ਕਿ ਬਈ ਤੁਸੀਂ ਕਿਸ ਕਿਸ ਕੈਟੇਗਰੀ 'ਚ ਆ ਰਹੇ ਹੋ, ਬਿਜ਼ਨਸ ਮੂਵ ਹੋਇਆ ਤਾਂ ਬਿਜ਼ਨਸ ਇੱਥੇ ਕਿਵੇਂ ਕਰੋਗੇ, ਅਗਰ ਤੁਸੀਂ ਆਪਣਾ ਜਾਬ ਟ੍ਰਾਂਸਫਰ ਹੋਈ ਹੈ ਵਿਚ ਇਜ਼ ਵੈਰੀ ਈਜ਼ੀ, ਉਹ ਜਾਬ ਤੋਂ ਲੈਟਰ ਮਿਲ ਜਾਂਦਾ ਵੇ, ਅਤੇ ਯੈਸ ਤੁਸੀਂ ਕਰ ਸਕਦੇ ਹੋ, ਡਿਪੈਂਡ ਔਨ ਸਿਚੁਏਸ਼ਨ, ਤੁਸੀਂ ਸਾਨੂੰ ਕਾਲ ਕਰੋ, ਵੀ ਕੈਨ ਹੈਲਪ ਯੂ ਫਾਈਂਡ ਦ ਹਾਊਸ ਆਲਸੋ, ਸੋ ਯੂ ਕੈਨ ਗਿਵ ਅਸ ਅ ਕਾਲ। ਬਿਲਕੁਲ, ਅਤੇ ਨੰਬਰ 23 ਕਿੰਨਾ ਚੱਲ ਰਿਹਾ ਜੀ, 718-441-7000 'ਤੇ ਕਾਲ ਕਰ ਸਕਦੇ ਹੋ। ਮਾਸਟਰ ਜੀ, ਜੇਕਰ ਤੁਹਾਡੇ ਨਾਲ ਰਾਬਤਾ ਕਰਨਾ ਹੋਏ ਘਰ ਬਾਏ ਕਰਨ ਦੇ ਲਈ ਜਾਂ ਘਰ ਸੈੱਲ ਕਰਨ ਦੇ ਲਈ, ਸੋ ਕਿਸ ਤਰੀਕੇ ਨਾਲ ਤੁਸੀਂ ਹੈਲਪ ਕਰ ਸਕਦੇ ਹੋ? ਔਰ ਈਵਨ ਕਿ ਜੇ ਕਿਸੇ ਨੂੰ ਨਵਾਂ ਘਰ ਵੀ ਲੈਣਾ ਹੋਏ ਅਤੇ ਮੋਰਗੇਜ ਵੀ ਲੈਣੀ ਹੋਏ, ਕਿਵੇਂ ਤੁਸੀਂ ਐਡਵਾਈਸ ਕਰੋਗੇ, ਹਾਊ ਦੇ ਕੈਨ ਗੈਟ ਕਨੈਕਟ ਯੂ? ਦੇਖੋ, ਜਿਹੜੀਆਂ ਗੱਲਾਂ ਮਾਰਕੀਟ ਦੇ ਵਿੱਚ ਸਮਝਾਉਣ ਵਾਲੀਆਂ ਨੇ, ਅਸੀਂ ਪਹਿਲਾਂ ਇੰਟਰੋਡਕਸ਼ਨ ਦਿੰਦੇ ਹਾਂ ਵੀ ਮਾਰਕੀਟ ਦੀ ਮਾਰਕੀਟ ਜਿਹੜੀ ਕਿਸ ਤਰ੍ਹਾਂ ਦੀ, ਔਰ ਮਾਰਕੀਟ ਦੇ ਵਿੱਚ ਰੇਟ ਆਫ ਇੰਟਰਸਟ ਜਿਹੜਾ ਬਹੁਤ ਘੱਟ ਹੈ, ਜਿਹਦੇ ਕਰਕੇ ਵੀ ਮਕਾਨ ਜਿਹੜੇ ਨੇ ਇਸ ਵੇਲੇ ਲੈਣੇ ਜਿਹੜੇ ਨੇ ਸੌਖੇ ਨੇ, ਕਿਉਂਕਿ 3% ਤੋਂ ਘੱਟ ਵੀ ਮਾਰਗੇਜ ਦਾ ਲੋਨ ਜਿਹੜਾ ਮਿਲ ਜਾਂਦਾ। ਸੋ ਮੈਂ ਸਮਝਣਾ ਜਿਹਨੇ ਪਹਿਲੀ ਵਾਰੀ ਘਰ ਲੈਣਾ ਉਹਨੂੰ ਪਹਿਲਾਂ ਇਸ ਪ੍ਰੋਸੈਸ ਥਰੂ ਲੰਘਣਾ ਚਾਹੀਦਾ ਵੀ ਕਿਹੜੀ ਕਿਹੜੀਆਂ ਗੱਲਾਂ ਦਾ ਖਿਆਲ ਰੱਖਣਾ ਚਾਹੀਦਾ ਹੈ, ਕ੍ਰੈਡਿਟ ਸਕੋਰ ਕਿੰਨੇ ਨੇ, ਉਹ ਪੈਸੇ ਕਿੰਨੇ ਡਾਊਨ ਪੇਮੈਂਟ ਦੇ ਸਕਦੇ ਨੇ, ਕਿੰਨਾ ਉਹਨਾਂ ਨੂੰ ਲੋਨ ਚਾਹੀਦਾ, ਘਰ ਦੀ ਕੀਮਤ ਕਿਸ ਹਿਸਾਬ ਨਾਲ ਉਹ ਅੰਕਦੇ ਨੇ, ਵੀ ਉਹਨਾਂ ਨੇ ਕਿੰਨੇ ਕੁ ਦਾ ਕਰ ਲੈਣਾ, ਇਹ ਸਾਰੀਆਂ ਗੱਲਾਂ ਦਾ ਜੇ ਪਤਾ ਲੱਗ ਜਾਏ ਤਾਂ ਅਸੀਂ ਉਹਨਾਂ ਨੂੰ ਬੜੀ ਚੰਗੀ ਤਰ੍ਹਾਂ ਗਾਈਡ ਕਰ ਸਕਦੇ ਹਾਂ ਵੀ ਤੁਹਾਡੇ ਵਾਸਤੇ ਕਿਹੜੇ ਕਿਹੜੇ ਲੋਨ ਨੇ, ਨੋ ਇਨਕਮ ਜ਼ੋਨ ਵੀ ਹੈ, ਕਨਵੈਨਸ਼ਨਲ ਲੋਨ ਵੀ ਨੇ, ਐਫ ਐਚ ਏ ਦਾ ਲੋਨ ਵੀ ਹੈ। ਸੋ ਇਸ ਤਰ੍ਹਾਂ ਸਿਚੁਏਸ਼ਨ 'ਤੇ ਡਿਪੈਂਡ ਕਰਦਾ ਵੀ ਜਿਸ ਆਦਮੀ ਨੇ ਲੋਨ ਲੈਣਾ ਹੈ, ਘਰ ਖਰੀਦਣਾ ਹੈ, ਉਹਦੀ ਆਪਣੀ ਸਿਚੁਏਸ਼ਨ ਕਿਸ ਤਰ੍ਹਾਂ ਦੀ ਹੈ, ਉਹਦੇ ਆਮਦਨ ਦੇ ਸਾਧਨ ਕਿਸ ਤਰ੍ਹਾਂ ਨੇ, ਕਿੰਨੇ ਪੈਸੇ ਡਾਊਨ ਦੇ ਸਕਦਾ, ਅਤੇ ਉਹਦੇ ਹਿਸਾਬ ਨਾਲ ਫਿਰ ਅਸੀਂ ਉਹਦੇ ਨਾਲ ਕੋਈ ਪਲਾਨ ਬਣਾ ਕੇ ਉਹਨਾਂ ਨੂੰ ਸਮਝਾ ਸਕਦੇ ਹਾਂ ਵੀ ਇਸ ਤਰ੍ਹਾਂ ਅਸੀਂ ਤੁਹਾਡੀ ਮਦਦ ਕਰ ਸਕਦੇ ਹਾਂ ਔਰ ਤੁਸੀਂ ਮੋਰਗੇਜ ਪ੍ਰਾਪਤ ਕਰ ਸਕਦੇ ਹੋ। ਬਿਲਕੁਲ, ਸੋ ਜਿਵੇਂ ਮਾਸਟਰ ਜੀ ਨੇ ਕਿਹਾ ਕਿ ਤੁਹਾਡੇ ਨਾਲ ਪਲੈਨਿੰਗ ਹੋ ਸਕਦੀ ਹੈ, ਤੁਹਾਡਾ ਘਰ ਬਾਏ ਜਾਂ ਸੈੱਲ ਜਿਹੜਾ ਹੈਗਾ ਮਾਸਟਰ ਜੀ ਕਰ ਲੈਣਗੇ, ਜੇਕਰ ਤੁਸੀਂ ਫਲਸ਼ਿੰਗ, ਜੈਕਸਨ ਹਾਈਟਸ, ਜਾਂ ਫਿਰ ਤੁਸੀਂ ਓਜ਼ੋਨ ਪਾਰਕ, ਸਾਊਥ ਓਜ਼ੋਨ ਪਾਰਕ, ਕਿਊ ਗਾਰਡਨਸ, ਜਾਂ ਫਿਰ ਤੁਸੀਂ ਫੋਰੈਸਟ ਹਿੱਲ, ਜਾਂ ਫਿਰ ਤੁਸੀਂ ਰਿਚਮੰਡ ਹਿੱਲ, ਸਾਊਥ ਰਿਚਮੰਡ ਹਿੱਲ, ਜਮਾਇਕਾ, ਵੁੱਡ ਹੈਵਨ, ਜਾਂ ਫਿਰ ਤੁਸੀਂ ਅੱਗੇ ਫਾਰ ਰੌਕਵੇ, ਜਾਂ ਫਿਰ ਤੁਸੀਂ ਲਿਬਰਟੀ ਐਵਨਿਊ ਦੇ ਉੱਤੇ, ਜਾਂ ਫਿਰ ਤੁਸੀਂ ਅੱਗੇ ਰੌਕਵੇ ਬੁਲੇਵਾਰਡ ਦੇ ਉੱਤੇ, ਸਾਊਥ ਜਮਾਇਕਾ, ਜਮਾਇਕਾ, ਜਿੱਥੇ ਕਿੱਥੇ ਵੀ ਤੁਸੀਂ ਕੁਈਨਸ ਦੇ ਵਿੱਚ ਰਹਿੰਦੇ ਹੋ, ਤਾਂ ਤੁਹਾਡਾ ਘਰ ਜਿਹੜਾ ਹੈਗਾ ਬਕਾਇਦਾ ਉਹ ਬਾਏ ਵੀ ਕਰਨਗੇ, ਸੈੱਲ ਵੀ ਕਰਨਗੇ। ਜੇਕਰ ਤੁਸੀਂ ਲੌਂਗ ਆਈਲੈਂਡ ਸ਼ਿਫਟ ਹੋਣਾ ਚਾਹੁੰਦੇ ਹੋ ਆਪਣਾ ਘਰ ਇੱਥੋਂ ਦੀ ਸੈੱਲ ਕਰਕੇ, ਤਾਂ ਉੱਥੇ ਵੀ ਜਿਹੜੀ ਤੁਹਾਡੀ ਮਦਦ ਹੈ ਬਕਾਇਦਾ ਤੌਰ ਦੇ ਉੱਤੇ ਕੀਤੀ ਜਾਏਗੀ। ਜੇਕਰ ਤੁਸੀਂ ਰਿਟਾਇਰਡ ਹੋ, ਤੁਹਾਨੂੰ ਪੈਨਸ਼ਨ ਆ ਰਹੀ ਹੈ ਔਰ ਤੁਹਾਨੂੰ ਸੋਸ਼ਲ ਸਿਕਿਉਰਿਟੀ ਆ ਰਹੀ ਹੈ ਔਰ ਤੁਸੀਂ ਘਰ ਬਾਏ ਕਰਨਾ ਚਾਹੁੰਦੇ ਹੋ, ਤੁਹਾਨੂੰ ਮੋਰਗੇਜ ਮਿਲ ਸਕਦੀ ਹੈ ਕਿ ਨਹੀਂ ਮਿਲ ਸਕਦੀ ਹੈ, ਜਾਣਨ ਦੀ ਕੋਸ਼ਿਸ਼ ਕਰਾਂਗੇ ਹਰਮਨ ਸਿੰਘ ਜੀ ਹੋਰਾਂ ਤੋਂ। ਹਾਂਜੀ, ਤੁਸੀਂ ਇੱਕ ਤਾਂ ਅਸੀਂ ਜਿਹੜਾ ਏਰੀਆ ਕਵਰ ਕਰਦੇ ਹਾਂ ਬਰੁਕਲਿਨ, ਕੁਈਨਸ, ਨਾਸਾਓ, ਅਸੀਂ ਜਿਹੜਾ ਕਿ ਜ਼ਿਆਦਾ ਕਵਰ ਕਰਦੇ ਹਾਂ ਏਰੀਆ ਰੀਅਲ ਇਸਟੇਟ ਵਾਸਤੇ। ਮੋਰਗੇਜ ਵਾਸਤੇ ਅਸੀਂ ਪੂਰੀ ਨਿਊਯਾਰਕ ਸਟੇਟ ਕਵਰ ਕਰਦੇ ਹਾਂ, ਜਿੱਥੇ ਭਾਵੇਂ ਅਸੀਂ ਹੁਣ ਇੱਕ ਲੋਨ ਬਫਲੋ ਕਲੋਜ਼ ਕਰ ਰਹੇ ਹਾਂ ਮੰਡੇ ਨੂੰ, ਅਤੇ ਕਾਰ ਲੈਣ ਵਾਸਤੇ ਅਗਰ ਤੁਸੀਂ ਅਸੀਂ ਏਰੀਆ 'ਚ ਲੱਭ ਰਹੇ ਹੋ ਬਰੁਕਲਿਨ ਕਾਊਂਟੀ, ਕੁਈਨਸ ਕਾਊਂਟੀ, ਨਾਸਾ ਕਾਊਂਟੀ, ਵੀ ਕੈਨ ਹੈਲਪ ਯੂ। ਹੁਣ ਜਿਹੜਾ ਤੁਸੀਂ ਕੁਸ਼ਚਨ ਪੁੱਛਿਆ ਕਿ ਬਈ ਸਾਨੂੰ ਇਹ ਕੁਸ਼ਚਨ ਆਇਆ ਸੀਗਾ ਕਿ ਬਈ ਅਸੀਂ ਰਿਟਾਇਰਡ ਹੈਗੇ ਹਾਂ ਅਤੇ ਸਾਡੀ ਸੋਸ਼ਲ ਸਿਕਿਉਰਿਟੀ ਇਨਕਮ ਅਤੇ ਪਲੱਸ ਪੈਨਸ਼ਨ ਦੀ ਇਨਕਮ ਆ ਰਹੀ ਹੈ ਰਿਟਾਇਰਮੈਂਟ ਤੋਂ, ਕਿ ਉਹਦੀ ਬੇਸ 'ਤੇ ਅਸੀਂ ਕਰ ਲੈ ਸਕਦੇ ਹਾਂ, ਅਸੀਂ ਕੰਮ ਨਹੀਂ ਕਰਦੇ।
ਯੈਸ ਤੁਸੀਂ ਕਿਉਂਕਿ ਤੁਹਾਡੀਆਂ ਜਿਹੜੀ ਇਨਕਮ ਹੈ ਗਾਰੰਟਿਡ ਹੈ ਫੋਰਐਵਰ ਐਜ਼ ਲੌਂਗ ਐਜ਼ ਯੂ ਲਿਵ ਤੇ ਉਹਦੀ ਬੇਸ ਤੇ ਅਸੀਂ ਇਨਕਮ ਦੀ ਕੈਲਕੂਲੇਸ਼ਨ ਤੁਹਾਡੀ ਰਿਟਾਇਰਮੈਂਟ ਦੀ ਤੇ ਸੋਸ਼ਲ ਸਿਕਿਉਰਿਟੀ ਇਨਕਮ ਦੀ ਬੇਸ ਤੇ ਕੁਆਲੀਫਾਈ ਕਰਕੇ ਤੁਸੀਂ ਲੋਨ ਲੈ ਸਕਦੇ ਹੋ ਡਿਪੈਂਡ ਕਰਦਾ ਹੈ ਉਹਦੇ ਕੁਆਲੀਫਿਕੇਸ਼ਨ ਤੇ ਤੁਸੀਂ ਕਾਲ ਕਰ ਸਕਦੇ ਹੋ ਸਾਨੂੰ ਡਾਕੂਮੈਂਟ ਭੇਜ ਦਿਓ ਆਪਣੇ ਸੋਸ਼ਲ ਸਿਕਿਉਰਿਟੀ ਦੇ ਤੇ ਪੈਨਸ਼ਨ ਦੇ ਤੇ ਅਸੀਂ ਕੈਲਕੂਲੇਟ ਕਰਾਂਗੇ ਤੁਹਾਨੂੰ ਕਿੰਨਾ ਲੋਨ ਮਿਲ ਸਕਦਾ ਤੁਹਾਡੀ ਇਨਕਮ ਦੀ ਬੇਸ ਤੇ ਤੇ ਦੈਨ ਉਹ ਇੱਕ ਤਾਂ ਦੱਸ ਦਾਂਗੇ ਉਹਦੀ ਬੇਸ ਤੇ ਜਿੰਨਾ ਕੁਆਲੀਫਾਈ ਕਰੋਗੇ ਤੁਹਾਨੂੰ ਅਸੀਂ ਫਿਰ ਘਰ ਵੀ ਅਸੀਂ ਸਾਡੀ ਟੀਮ ਚੋਂ ਕੋਈ ਮੈਂਬਰ ਤੁਹਾਨੂੰ ਘਰ ਵੀ ਦਿਖਾ ਕੇ ਤੁਹਾਨੂੰ ਘਰ ਲੈ ਕੇ ਦੇ ਠੀਕ ਹੈ ਸੋ ਮਾਸਟਰ ਜੀ ਦੇ ਲਈ ਕੁਐਸਚਨ ਜਿਹੜਾ ਹੈਗਾ ਵੀ ਓਨ ਅ ਕੰਸਟਰਕਸ਼ਨ ਕੰਪਨੀ ਐਂਡ ਹੈਵ ਨੋਟ ਫਾਈਲਡ ਲਾਸਟ 2 ਇਅਰਸ ਟੈਕਸ ਰਿਟਰਨਸ ਕੈਨ ਵੀ ਗੈਟ ਲੋਨ ਵਿਦ ਨੋ ਟੈਕਸ ਰਿਟਰਨਸ ਯਾ ਟੈਕਸ ਰਿਟਰਨ ਤੋਂ ਬਿਨਾ ਵੀ ਜਿਹੜਾ ਲੋਨ ਜਿਹੜਾ ਲਿਆ ਜਾ ਸਕਦਾ ਦੇਖੋ ਬੇਸਿਕ ਗੱਲ ਇਹ ਵੀ ਬੈਂਕ ਜਿਹੜੇ ਨੇ ਦੇ ਵਾਂਟ ਟੂ ਫਾਈਂਡ ਆਊਟ ਵੀ ਇਹ ਬੰਦਾ ਜਿਹੜਾ ਲੋਨ ਨੂੰ ਵਾਪਸ ਕਰ ਸਕਦਾ ਜੇ ਅਸੀਂ ਲੰਮੇ ਸਮੇਂ ਤੱਕ ਆਪਣੀਆਂ ਬੈਂਕ ਸਟੇਟਮੈਂਟ ਦੇ ਵਿੱਚ ਆਮਦਨ ਦਿਖਾਈਏ ਔਰ ਜੇ ਉਹਨਾਂ ਦੀ ਐਵਰੇਜ ਇਨਕਮ ਜਿਹੜੀ ਹੈ ਕਿਸੇ ਪੱਧਰ ਤੱਕ ਹੋਵੇ ਤਾਂ ਮੈਂ ਸਮਝਣਾ ਬੈਂਕ ਜਿਹੜੇ ਨੇ ਉਹਨਾਂ ਨੂੰ ਲੋਨ ਦਿੰਦੇ ਨੇ ਔਰ ਲੋਨ ਜਿਹੜਾ ਛੇਤੀ ਮਿਲ ਜਾਂਦਾ ਨੋ ਇਨਕਮ ਨਾ ਇਨਕਮ ਪੇਪਰਾਂ 'ਤੇ ਹੋਣ 'ਤੇ ਵੀ ਡਬਲਯੂ ਟੂ ਬਿਨਾਂ ਵੀ ਲੋਨ ਜਿਹੜਾ ਅਸੀਂ ਦਵਾ ਸਕਦੇ ਹਾਂ ਤਾਂ ਉਹ ਡਿਪੈਂਡ ਕਰਦਾ ਵੀ ਉਹਨਾਂ ਦੇ ਬੈਂਕ ਦੇ ਵਿੱਚ ਪੈਸੇ ਕਿਸ ਤਰ੍ਹਾਂ ਫਲੋ ਹੋ ਰਿਹਾ ਕਿੰਨੇ ਪੈਸੇ ਜਮ੍ਹਾਂ ਹੋ ਰਹੇ ਨੇ ਸਾਲ 'ਚ ਕਿੰਨੇ ਜਮ੍ਹਾਂ ਹੋ ਰਹੇ ਨੇ ਅਤੇ ਉਹਨਾਂ ਦੀ ਐਵਰੇਜ ਇਨਕਮ ਜਿਹੜੀ ਕਿੰਨੀ ਠੀਕ ਹੈ ਮਾਸਟਰ ਜੀ ਮੈਂ ਅੱਜ ਤੁਹਾਡੇ ਨਾਲ ਜਿਹੜੀਆਂ ਮੋਰਗੇਜ ਦੀ ਔਰ ਰੀਅਲ ਇਸਟੇਟ ਦੀ ਗੱਲ ਕਰ ਰਿਹਾ ਮੈਨੂੰ ਕਿਉਂਕਿ ਮੈਂ ਹਮੇਸ਼ਾ ਤੁਹਾਨੂੰ ਸਿਆਸੀ ਸਵਾਲ ਪੁੱਛੇ ਹਨ ਪਰ ਮੈਨੂੰ ਉਹ ਵੀ ਬਹੁਤ ਵਧੀਆ ਲੱਗ ਰਿਹਾ ਕਿ ਤੁਸੀਂ ਬਹੁਤ ਵਧੀਆ ਤਰੀਕੇ ਨਾਲ ਗਾਈਡ ਕਰ ਰਹੇ ਹੋ ਔਰ ਸਾਡੀ ਕਮਿਊਨਿਟੀ ਨੂੰ ਵੀ ਬਹੁਤ ਵਧੀਆ ਲੱਗ ਰਿਹਾ ਹੋਣਾ ਪਰ ਮੇਰੇ ਤੋਂ ਰਿਹਾ ਨਹੀਂ ਜਾ ਰਿਹਾ ਮੈਂ ਇੱਕ ਜ਼ਰੂਰ ਤੁਹਾਡੇ ਤੋਂ ਸਿਆਸੀ ਸਵਾਲ ਜ਼ਰੂਰ ਪੁੱਛਣਾ ਚਾਹੁੰਦਾ ਮੋਦੀ ਦਾ ਸਵਾਗਤ ਕਿਸ ਤਰੀਕੇ ਨਾਲ ਤੁਹਾਨੂੰ ਲੱਗਦਾ ਹੋਣਾ ਚਾਹੀਦਾ ਦੇਖੋ ਮੈਂ ਕਾਫੀ ਇਹਦੇ ਬਾਰੇ ਸੋਚਿਆ ਔਰ ਜਿਹੜੀ ਫਾਰਮਰਸ ਦੀ ਪ੍ਰੋਬਲਮ ਹੈ ਉਹਨੂੰ ਸਰਕਾਰ ਸਥਿਤੀ ਜਿਹੜੀ ਹੈ ਉਹ ਕਦੀ ਖਾਲਿਸਤਾਨ ਨਾਲ ਜੋੜ ਲੈਂਦੀ ਹੈ ਕਦੀ ਕਿਸੇ ਨਾਲ ਜੋੜ ਲੈਂਦੀ ਸੋ ਮੈਂ ਸਮਝਣਾ ਸਾਨੂੰ ਮਾਣ ਹੈ ਵੀ ਸਾਡਾ ਜਨਮ ਜਿਹੜਾ ਭਾਰਤ 'ਚ ਹੋਇਆ ਔਰ ਅਸੀਂ ਭਾਰਤੀ ਕਿਸਾਨ ਹਾਂ ਜੀ ਕਿਸਾਨ 80% ਪੂਰੇ ਭਾਰਤ ਦੀ ਆਬਾਦੀ ਜਿਹੜੀ ਕਿਸਾਨ ਹੈ ਔਰ ਕਿਸਾਨ ਨੂੰ ਐਜ਼ ਏ ਸਿੱਖ ਐਜ਼ ਏ ਹਿੰਦੂ ਜਾਂ ਕਿਸੇ ਜਾਤ ਜਾਂ ਕਿਸੇ ਸਟੇਟ ਨਾਲ ਜੋੜ ਕੇ ਨਹੀਂ ਦੇਖਣਾ ਚਾਹੁੰਦਾ ਮੈਂ ਸਮਝਣਾ ਜਿਹੜਾ ਸਾਡਾ ਤਰੱਕੀ ਦਾ ਇਕਨੋਮਿਕ ਲੈਡਰ ਹੈ ਉਹਦੇ 'ਤੇ ਜ਼ਿਮੀਂਦਾਰਾ ਜਿਹੜਾ ਹੈ ਫਾਰਮਰ ਜਿਹੜੇ ਨੇ ਉਹ ਪਹਿਲੀ ਪੌੜੀ ਹੈ ਔਰ ਜੇ ਪਹਿਲੀ ਪੌੜੀ ਟੁੱਟ ਗਈ ਜੇ ਪਹਿਲੀ ਪੌੜੀ ਨੂੰ ਅਸੀਂ ਮਜ਼ਬੂਤ ਨਾ ਕਰ ਸਕੇ ਤਾਂ ਉੱਤੇ ਜਿਹੜਾ ਐਡੀਫਿਸ ਐਡਾ ਵੱਡਾ ਇਕਨੋਮਿਕ ਸਟਰਕਚਰ ਬਣਿਆ ਉਹਨੂੰ ਕੋਈ ਬੇਸ ਨਹੀਂ ਮਿਲੇਗਾ ਅਤੇ ਡਿੱਗ ਪਏਗਾ ਸੋ ਮੈਂ ਸਮਝਦਾ ਗਵਰਨਮੈਂਟ ਨੂੰ ਕਿਸੇ ਹੋਰ ਨਾਲ ਨਾ ਜੋੜਿਆ ਉਹਨਾਂ ਲੋਕਾਂ ਨੂੰ ਹਿੰਦੁਸਤਾਨ ਦੇ ਲੋਕ ਸਮਝ ਕੇ ਉਹਨਾਂ ਦੀ ਜਿਹੜੀ ਤਕਲੀਫ ਹੈ ਉਹਦੇ ਨੂੰ ਹੱਲ ਕਰਨ ਦਾ ਕੋਈ ਨਾ ਕੋਈ ਢੰਗ ਜਿਹੜਾ ਵਰਤਣਾ ਚਾਹੀਦਾ ਇਸ ਤਰ੍ਹਾਂ 10-10 ਮਹੀਨਿਆਂ ਸੜਕਾਂ 'ਤੇ ਪਏ ਨੇ ਔਰ ਫਿਰ ਦੇਖੋ ਇਹਨਾਂ ਜ਼ਿਮੀਂਦਾਰਾਂ ਦੇ ਮੁੰਡੇ ਜਿਹੜੇ ਨੇ ਚੀਨ ਦੀ ਸਰਹੱਦ 'ਤੇ ਬਰਫੀਲੀ ਪਹਾੜੀਆਂ ਦੇ ਉੱਤੇ ਰੁੰਡ ਮਰੁੰਡ ਜੰਗਲਾਂ ਦੇ ਵਿੱਚ ਦੇਸ਼ ਦੀ ਰਾਖੀ ਲਈ ਖਲੋਤੇ ਨੇ ਅਤੇ ਜੇ ਉਹਨਾਂ ਦੇ ਮਾਤਾ ਪਿਤਾ ਉਹਨਾਂ ਦੇ ਭੈਣ ਭਰਾ ਉਹਨਾਂ ਦੀਆਂ ਮਾਤਾਵਾਂ ਇਸ ਤਰ੍ਹਾਂ 10-10 ਮਹੀਨੇ ਸੜਕ 'ਤੇ ਰੁਲਣ ਗਿਆ ਅਤੇ ਕੀ ਮਾਣ ਰਹਿ ਜਾਏਗਾ ਮੈਂ ਕਿਹੜੇ ਦੇਸ਼ ਦਾ ਵਾਂ ਕੀ ਉਹਨਾਂ 'ਚ ਦਲੇਰੀ ਆਏਗੀ ਕੀ ਉਹਨਾਂ ਨੂੰ ਹੌਸਲਾ ਮਿਲੇਗਾ ਵੀ ਵਾਈ ਅਸੀਂ ਆਪਣੀ ਜਾਨ ਜਿਹੜੀ ਦੇਸ਼ ਲਈ ਖਤਰੇ 'ਚ ਪਾਈਏ ਮੈਂ ਸਮਝਦਾ ਸਾਰੀਆਂ ਪੋਲੀਟੀਕਲ ਪਾਰਟੀਆਂ ਨੂੰ ਹੋਰ ਸਾਰੀਆਂ ਗੱਲਾਂ ਵੱਲੋਂ ਧਿਆਨ ਛੱਡ ਕੇ ਔਰ ਮੋਦੀ ਦਾ ਕੱਦ ਉੱਚਾ ਹੈ ਨੋ ਡਾਊਟ ਅਬਾਊਟ ਇਟ ਔਰ ਮੋਦੀ ਦਾ ਜਿੰਨਾ ਕੱਦ ਉੱਚਾ ਹੈ ਉਨਾ ਹੀ ਉਹਨੂੰ ਨਿਭ ਕੇ ਔਰ ਲੰਮੇ ਸਮੇਂ ਤੱਕ ਲੋਕਾਂ ਨਾਲ ਗੱਲ ਕਰਕੇ ਫਾਰਮਰਸ ਨਾਲ ਗੱਲ ਕਰਕੇ ਮੈਂ ਨਹੀਂ ਸਮਝਦਾ 12-13 ਮੀਟਿੰਗਾਂ ਜਿਹੜੀਆਂ ਉਹਨਾਂ 'ਚ ਕੋਈ ਗੱਲ ਨਹੀਂ ਹੋਈ ਅਤੇ ਉਹਨਾਂ ਨੂੰ ਕੰਬਾਈਨ ਸਿੰਥੇਸਾਈਜ਼ ਨਹੀਂ ਕੀਤਾ ਜਾ ਸਕਦਾ ਜੇ ਗਵਰਨਮੈਂਟ ਦੀ ਭਾਵਨਾ ਜਿਹੜੀ ਠੀਕ ਹੋਵੇ ਬਿਲਕੁਲ ਔਰ ਇਹੀ ਭਾਰਤ ਦੇ ਹਿੱਤ ਵਿੱਚ ਵੀ ਜ਼ਿਮੀਂਦਾਰਾਂ ਦਾ ਮਸਲਾ ਜਿਹੜਾ ਛੇਤੀ ਤੋਂ ਛੇਤੀ ਹੱਲ ਹੋਣਾ ਚਾਹੀਦਾ ਹਰ ਕੋਈ ਰੋਟੀ ਮੰਗਦਾ ਕੋਈ ਇਹ ਤਾਂ ਨਹੀਂ ਉਹ ਹਿੰਦੁਸਤਾਨ ਨੂੰ ਲੁੱਟਣਾ ਚਾਹੁੰਦੇ ਨੇ ਉਹ ਤਾਂ ਇਹੀ ਚਾਹੁੰਦੇ ਨੇ ਜਿਹੜੇ ਅਸੀਂ ਚੀਜ਼ਾਂ ਪੈਦਾ ਕਰਨੇ ਆ ਉਹਨਾਂ ਦੀ ਸਾਨੂੰ ਵਾਜਬ ਕੀਮਤ ਮਿਲੇ ਤਾਂ ਕਿ ਸਾਨੂੰ ਵੀ ਕੁਝ ਪ੍ਰੋਫਿਟ ਹੋ ਸਕੇ ਜਿਹਦੇ ਨਾਲ ਅਸੀਂ ਆਪਣੇ ਘਰ ਦੇ ਕਾਰੋਬਾਰ ਜਿਹੜੇ ਨੇ ਉਹਨਾਂ ਨੂੰ ਚਲਾ ਸਕੀਏ ਬਿਲਕੁਲ ਬਹੁਤ ਜ਼ਰੂਰੀ ਹੋ ਜਾਂਦਾ ਕਿ ਜਦ ਅਸੀਂ ਵਿਦੇਸ਼ਾਂ ਦੀ ਧਰਤੀ ਦੇ ਉੱਤੇ ਆਉਂਦੇ ਹਾਂ ਆਪਣੇ ਘਰ ਪਰਿਵਾਰ ਨੂੰ ਪਿੱਛੇ ਛੱਡ ਕੇ ਔਰ ਜਦ ਉਹਨਾਂ ਦੀ ਤਕਲੀਫ ਸਾਡੇ ਕੋਲ ਸੁਰਖੀਆਂ ਦੇ ਤਹਿਤ ਇੱਥੇ ਪਹੁੰਚਦੀਆਂ ਹਨ ਤਾਂ ਬੜਾ ਸਾਨੂੰ ਦੁੱਖ ਪਹੁੰਚਦਾ ਜਿਵੇਂ ਮਾਸਟਰ ਮੋਹਿੰਦਰ ਸਿੰਘ ਜੀ ਕਹਿ ਰਹੇ ਨੇ ਸੋ ਮੋਦੀ ਨੂੰ ਜਿਹੜਾ ਹੈਗਾ ਬਾਕਾਇਦਾ ਤੌਰ 'ਤੇ ਉਹ ਕਿਸਾਨਾਂ ਦੀ ਸੁਣਨੀ ਚਾਹੀਦੀ ਹੈ ਔਰ ਜੇਕਰ ਤੁਹਾਨੂੰ ਕਰ ਲੈਣਾ ਤਾਂ ਤੁਹਾਨੂੰ ਹਰਮਨ ਸਿੰਘ ਜੀ ਹੋਰਾਂ ਨੂੰ ਸੁਣਨਾ ਚਾਹੀਦਾ ਅਤੇ 7184417000 'ਤੇ ਕਾਲ ਕਰਨੀ ਚਾਹੀਦੀ ਹੈ ਔਰ ਕੋਈ ਸਲਾਹ ਘਰ ਲੈਣ ਦੀ ਜਾਂ ਫਿਰ ਮੋਰਗੇਜ ਦੀ ਮਾਸਟਰ ਮੋਹਿੰਦਰ ਸਿੰਘ ਜੀ ਤੋਂ ਵੀ ਤੁਸੀਂ ਰਾਬਤਾ ਕਰ ਸਕਦੇ ਹੋ ਔਰ ਜੇਕਰ ਤੁਸੀਂ ਹਜੇ ਤੱਕ ਆਪਣਾ ਘਰ ਬਾਏ ਨਹੀਂ ਕੀਤਾ ਔਰ ਤੁਹਾਨੂੰ ਲੱਗਦਾ ਕਿ ਮੈਨੂੰ ਹਜੇ ਤੱਕ ਕਿਸੇ ਨੇ ਵਧੀਆ ਸਲਾਹ ਨਹੀਂ ਦਿੱਤੀ ਸੋ ਦੋਵੇਂ ਇਸ ਟਾਈਮ ਟੀ ਵੀ ਸਕਰੀਨ ਦੇ ਉੱਤੇ ਹਨ ਇਹਨਾਂ ਦਾ ਨੰਬਰ ਟੀ ਵੀ ਸਕਰੀਨ ਦੇ ਉੱਤੇ ਚੱਲ ਰਿਹਾ ਤੁਸੀਂ ਦੋਵਾਂ ਤੋਂ ਜਿਹੜਾ ਹੈਗਾ ਸਲਾਹ ਲੈ ਸਕਦੇ ਹੋ ਰਿਚਮੰਡ ਹਿਲ ਜੇਕਰ ਤੁਸੀਂ ਰਹਿੰਦੇ ਹੋ ਜਾਂ ਫਿਰ ਤੁਸੀਂ ਬ੍ਰੋਂਕਸ ਬਰੁਕਲਿਨ ਜਾਂ ਫਿਰ ਤੁਸੀਂ ਮੈਨਹੈਟਨ ਜਾਂ ਫਿਰ ਲੌਂਗ ਆਈਲੈਂਡ ਜਿੱਥੇ ਕਿੱਥੇ ਵੀ ਤੁਸੀਂ ਨਿਊਯਾਰਕ ਦੇ ਵਿੱਚ ਰਹਿੰਦੇ ਹੋ
घर लेना है, मॉर्गेज लेनी है या फिर घर सैल करना है। 7184417000 है नंबर है। फिलहाल एक ब्रेक लिए थे रुकने, और जब ब्रेक तो बाद वापस आवेंगे मास्टर मोहिंदर सिंह अते हरमन सिंह जी होरां नाल, इस तरीके नाल रखांगे इस प्रोग्राम नूं जारी। ब्रेक तो बाद साढ़े सारे दर्शकों का स्वागत है, लैके चलते हैं सीधा तुहानूं पंजाब एवेन्यू जिथे साढ़े नाल मौजूद हैं हरमन सिंह जी अते नाल मास्टर मोहिंदर सिंह जी, जिन्हां तों लगातार असी मॉर्गेज अते रियल एस्टेट बारे गल कर रहे सीगे। एंड व्हेन इट कम्स टू रियल एस्टेट की कुछ नवी अपडेट्स आ रही हैं, कई सारे क्यास रही हैं कि रियल एस्टेट इंडस्ट्री जिहड़ी है वो प्राइस जिहड़े हैं थले डिग सकते हैं, प्रॉपर्टी दे जिहड़े रेट हैं और थले डिग सकते हैं, रिसेशन जिहड़ा आने वाला है बहुत अगे नुकसान होएगा, दिस एंड दैट, क्योंकि यह जब अफवाहों का बाजार गर्म होंदा तो जिहड़े माहिर हैं इस एक्सपर्ट हैं उन्हां तों जानने की कोशिश जरूर करनी चाहिए है। हरमन जी की लगता तुहानूं? देखो नियर फ्यूचर दे विच ते मार्केट दे ड्रॉप होने के चांस बहुत घट है, क्योंकि जिन्ना क बायर मार्केट च हैगा, जिन्ना जिन्नियां क असी प्री अप्रूवल इशू करते हैं, जिन्ने बायर सानू कॉलां करते हैं, एक बार बायर जो मार्केट घरों निकलता है घर वेखण वास्ते, तो असी साडा जो पास्ट एक्सपीरियंस अकॉर्डिंगली कि एक बार अगर बायर ने माइंड बना लिया तो घर वेखण निकल पे, वो अल्टीमेटली घर लै के ही उन्होंने पूरा मिशन कंप्लीट होता वे। तो इस करके इन्ना क बायर इस मार्केट च है, जिमें घर की शॉर्टेज है, ओवर बिडिंग हो रही है, घर 6 का लगा 6.5 का बिक रहा है, जब तक एक बायर का पूरा फ्लो खत्म नहीं होता तद तक तो मार्केट सलो होने को चांस नहीं है, और लुक्स लाइक कि साल 2 साल लगने तो 3 साल लगने इन फ्लो में पूरा होने, और तद तक जो है इकोनमी जी है जिमें कोविड करके थोड़ा फर्क पिया है, मेरे जितने आइडिया है कोविड का इंपैक्ट घट जाएगा 1-2 साल तक, तो इकोनमी विल बी ऑन फुल स्विंग अगेन, तो जो अगर डाउन साइज ऑन डाउन फ्लो का चांस होएगा भी वो खत्म हो जाएगा, क्योंकि इकोनमी विल पिक अप बाय दैट टाइम। तो आई डोंट थिंक सो कि मार्केट क्रैश होएगी, भावें मार्केट थोड़ी स्लो होवे, कार भावें घट भी करेंगे, मगर प्राइसिस ड्रॉप होंगे या क्रैश होने के चांसिस बहुत घट है। ठीक, दैट इज ओवर एक्सपीरियंस जो असं अपनी न्यूज़ पढ़ते रहने, अपनी इंडस्ट्री की सर्वे पढ़ते रहने, रूमर है मार्केट के, क्योंकि प्राइसिस वधिया ने, रूमर होंगे जो बढ़ जाती प्राइस कि भाई मार्केट रुकेगी क्रैश होएगी। इस टाइम जो है पहले 2003-06 के जीरो डाउन पेमेंट के लोन होंगे सके, हर जिन्हें घर नहीं जी कपैसिटी उन्हें भी घर ले लिया, हूँ सैकल डिफरेंट है, हूँ जो घर ले रहे हैं डाउन पेमेंट दे रहे हैं, अपना पैसा इनवैस कर रहे हैं, और सर्वे है कि जो अपना पैसा इनवैसट किया होंगे वे तो घर में कभी फोकलस नहीं होने देंगे, तो उस करके क्रैश होने का चांसिस बहुत घट है। तो लुक्स लाइक अगर कोई एवं माइंड चाहिए कि प्राइस क्रैश होएगी, अगर तुम घर लेना है 10-15 साल रहना है, और 10-15 साल च मार्केट 100% रिवाइव होकर उपर जाएगी जाएगी जो प्राइस तुम बाय कर रहे जी, तो इस करके डोंट वरी, अगर लेना कार तो रहना है, नॉट टू वरी अबाउट, नॉट टू वरी अबाउट इट। नेक्स्ट क्वेश्चन के वल चलते हैं। आई एम गेटिंग डिसेबिलिटी इनकम फ्रॉम माई फैमिली मैंबर, कैन वी यूज दैट इनकम टू क्वालिफाई? हाँ जी, यह क्वेश्चन असं पहले, अच्छा दैट्स अ डिफरेंट क्वेश्चन, रिटायरमेंट का सगा। डिसेबिलिटी इनकम होंगी है जिम्मे असं लोन करते रहने कि कई बार आंदा घर के अनहोनी हुई, कोई बच्चा कोई डिसेबल है या घर का कोई मैंबर है, तो उधर तुम्हें गवर्नमेंट तो इनकम मिलती है, तो बेस्ड ऑन अगर वो इनकम जी है परमानेंट डिसेबिलिटी है, इनकम आ रही है, कंटिन्यू आती रहेगी 2-3 साल 4 साल फर्दर, असं उस इनकम यूज कर सकते हैं। अगर कोई टैंपररी डिसेबिलिटी है, अगर गिर गए कोई एक्सीडेंट हो गया, तो वह तुम्हें इनकम मिल रही है, वह इनकम क्वेश्चनेबल होंगी है कि अगर, क्योंकि इनकम शॉर्ट टर्म लिए होंगी है, 6 महीने होएगी, साल होएगी, वह इनकम की बेस से क्वालीफाई नहीं तुम कर सकते। अगर परमानेंट है कि ये या 3-4 साल की डिसेबिलिटी है, वह इनकम यस वी कैन यूज़ इट। बिल्कुल मास्टर जी, मैं एक कई सारे सवाल होर भी हैं, पर मैं एक सवाल इतों जरूर लेना चाहना कि कई साल तुम हो गए इस इंडस्ट्री के काम करते हुए, रियल एस्टेट इंडस्ट्री के इंश्योरेंस ट्रेड के, फर्स्ट जनरेशन जी है वो जब आई सी इस कंट्री के, उन्होंने सब तो पहला जिहड़ी रिस्पोंसिबिलिटी सीगी कि आके अपने आप नूं सैट करना, सैट करन तो बाद जिहड़े पिछे रह गए उन्हां नूं सैट करना, फिर घर लैणा। पर तुहानूं लगदा कि अजे तक भी कई सारे जिहड़े फर्स्ट जनरेशन दे विच साडे बजुर्ग हन या साडे सीनियर सिटीजन हन, वह हजे तक घर बाय नहीं कर पाए क्योंकि उन्होंने वधिया सलाह नहीं किसी ने दित्ती? जेकर वह अज प्रोग्राम वेख रहे हैं जां तुहाडे कदी राबता होया होए, तुसीं उन्हां नूं की सलाह दिंदे हो? देखो गल जी है, पिछू पहला जो आए से उदू पिछे जा खिच से, लेकिन जिस स्टेज असी हाँ पिछे ना, मैं तो समझना साढ़े नाता एक किस्म का टुटी गया जी, क्योंकि साढ़े बजुर्ग आले दुआले जो मित्र से रब न प्यारे हो गए हैं, तो हूँ तो उत्तर गली च भी भावें घर वाली गली च हो भी कोई नहीं पछाणदा भी कि पिंड है। सो इस करके जो पिछा जानदार रुझान से वह घटिया,
ਪੈਸਿਆਂ ਦਾ ਪਛਾਣ ਨੂੰ ਭੇਜਣਾ ਬਹੁਤ ਘੱਟ ਗਿਆ ਔਰ ਬਹੁਤੇ ਲੋਕ ਜਿਹੜੇ ਨੇ ਉਹ ਆਪਣੀ ਜ਼ਿੰਦਗੀ ਹੁਣ ਇੱਥੇ ਹੀ ਬਸਰ ਕਰਨੀ ਚਾਹੁੰਦੇ ਨੇ ਅਤੇ ਉਹ ਸਮਝਦੇ ਨੇ ਵੀ ਜਿਹੜੀਆਂ ਸੁੱਖ ਸਹੂਲਤਾਂ ਨੇ ਮਕਾਨ ਆਪਣਾ ਹੋਵੇ ਚੰਗੀ ਗੱਡੀ ਹੋਵੇ ਖਾਣ ਪੀਣ ਨੂੰ ਠੀਕ ਹੋਵੇ ਉਹਨਾਂ ਵੱਲ ਲੋਕਾਂ ਦਾ ਟ੍ਰੈਂਡ ਜਿਹੜਾ ਮੁੜਦਾ ਜਾਂਦਾ ਔਰ ਅੱਗੋਂ ਬੱਚੇ ਵੀ ਜਿਹੜੇ ਨੇ ਪੜ੍ਹੇ ਨੇ ਉਹ ਬੱਚੇ ਬੜੇ ਹੁਨਰ ਨਿਕਲੇ ਨੇ ਡਾਕਟਰ ਨੇ ਇੰਜੀਨੀਅਰ ਨੇ ਵਕੀਲ ਨੇ ਔਰ ਮੈਂ ਸਮਝਦਾ ਉਹਨਾਂ ਦੀ ਆਮਦਨ ਦਾ ਪੱਧਰ ਜਿਹੜਾ ਉਹ ਵੱਧ ਗਿਆ ਅਤੇ ਆਮਦਨ ਦਾ ਪੱਧਰ ਜਿਹੜਾ ਵਧਣ ਦੇ ਨਾਲ ਲੋਕਾਂ ਦੀਆਂ ਆਕਾਸ਼ਾਵਾਂ ਜਿਹੜੀਆਂ ਨੇ ਜਿਹੜੀਆਂ ਆਸ਼ਾਵਾਂ ਨੇ ਉਹ ਵੀ ਵਧੀਆ ਨੇ ਅਤੇ ਲੋਕਾਂ ਦੀ ਮਾਰਕੀਟ ਜਿਹੜੀ ਉਹ ਤੇਜ਼ ਹੋਏਗੀ ਮਾਰਕੀਟ ਜਿਹੜੀ ਨਰਮ ਨਹੀਂ ਪੈ ਸਕਦੀ ਔਰ ਅਸੀਂ ਤਾਂ ਜ਼ਿਮੀਂਦਾਰਾਂ ਦੇ ਬੱਚੇ ਹਾਂ $10,000-$20,000 ਕੋਈ ਨਾ ਉੱਤੇ ਅਤੇ ਨਾ ਥੱਲੇ ਕੋਈ ਬਹੁਤਾ ਫਰਕ ਨਹੀਂ ਪੈਂਦਾ ਜਿੰਨੇ ਮਕਾਨ ਲੈਣਾ ਹੋਵੇ ਬਿਲਕੁਲ ਮਾਸਟਰ ਜੀ ਯੰਗਰ ਜਨਰੇਸ਼ਨ ਨੂੰ ਤੁਸੀਂ ਕੀ ਗਾਈਡ ਕਰਨਾ ਚਾਹੋਗੇ ਮੈਂ ਉਹ ਗਾਈਡ ਕਰਨਾ ਚਾਹਾਂਗਾ ਵੀ ਉਹਨਾਂ ਨੂੰ ਇੱਥੇ ਆਪਣੇ ਬੱਚਿਆਂ ਦੀ ਇਨਕਮ ਅਤੇ ਆਪਣੀ ਰਹਿੰਦੀ ਇਨਕਮ ਜਿਹੜੀ ਹੈ ਉਹ ਇੱਥੇ ਇਨਵੈਸਟ ਕਰਨੀ ਚਾਹੀਦੀ ਹੈ ਅਤੇ ਪਹਿਲੀ ਇਨਵੈਸਟਮੈਂਟ ਮੈਂ ਸਮਝਣਾ ਸਾਨੂੰ ਆਪਣਾ ਘਰ ਜਿਹਦੇ ਨਾਲ ਸਾਡਾ ਮਾਣ ਵੱਧੈ ਰਿਸ਼ਤੇਦਾਰੀ ਵੀ ਸਤਿਕਾਰ ਵੱਧੈ ਸਮਾਜ ਸਤਿਕਾਰ ਵੱਧੈ ਉਹਨਾਂ ਨੂੰ ਘਰ ਜੇ ਨਹੀਂ ਪਹਿਲਾਂ ਲੈ ਸਕੇ ਤਾਂ ਹੁਣ ਘਰ ਜ਼ਰੂਰ ਲੈਣਾ ਚਾਹੀਦਾ ਰੇਟ ਘਟੇ ਨੇ ਜਿਹੜੀ ਗੱਲ ਹੈ ਨਾ ਮਾਰਕੀਟ ਟੁੱਟ ਜਾਣੀ ਮੈਂ 1996 ਦਾ ਦੇਖਣ ਡਿਆ ਕਦੀ ਮਾਰਕੀਟ ਥੱਲੇ ਨਹੀਂ ਆਈ ਪ੍ਰਾਈਸ ਘਟੀ ਨਹੀਂ ਉਤਾਂ ਹੀ ਤਾਂ ਗਈ ਬਿਲਕੁਲ ਔਰ ਇੱਥੇ ਹਰਮਨ ਜੀ ਗੱਲ ਐ ਵੀ ਬਣਦੀ ਹੈ ਕਿ ਜਿਹੜੀ ਫਸਟ ਜਨਰੇਸ਼ਨ ਹੈ ਹੁਣ ਉਹ ਹੱਲਾਸ਼ੇਰੀ ਦੇ ਰਹੀ ਹੈ ਸੈਕਿੰਡ ਜਨਰੇਸ਼ਨ ਨੂੰ ਕਿ ਤੁਸੀਂ ਆਪਣਾ ਘਰ ਜਿਹੜਾ ਜ਼ਰੂਰ ਬਾਏ ਕਰੋ ਸਵਾਲ ਜਿਹੜਾ ਇੱਥੇ ਇੱਕ ਜ਼ਰੂਰ ਲੈ ਲਈਏ ਵਿਚ ਏਰੀਆ ਯੂ ਕਵਰ ਟੂ ਸ਼ੋ ਦਾ ਹਾਊਸਿਸ ਦੇਖੋ ਅਸੀਂ ਜਿਵੇਂ ਪਹਿਲੇ ਮੈਨਸ਼ਨ ਕੀਤਾ ਕਿ ਘਰ ਤੁਸੀਂ ਲੈਣਾ ਰੀਅਲ ਸਟੇਟ ਦੇ ਜੋ ਰੀਅਲ ਸਟੇਟ ਆਫਿਸ ਦਾ ਇੱਕ ਦਾਇਰਾ ਹੁੰਦਾ ਕਿ ਕਿੱਥੇ ਤੱਕ ਕਵਰ ਕਰ ਸਕਦੇ ਨੇ ਜੀ ਅਸੀਂ ਹੁਣ ਕਹੀਏ ਕਿ ਅਸੀਂ ਬਈ ਤੁਹਾਨੂੰ ਅਪਸਟੇਟ 'ਚ ਘਰ ਦਿਖਾ ਦਾਂਗੇ ਉਹ ਡਿਫੀਕਲਟ ਹੁੰਦਾ ਕਿਉਂਕਿ ਏਜੰਟ ਦਾ ਨਹੀਂ ਦੂਰ ਜਾਣਾ ਘਰ ਦਿਖਾਉਣਾ ਵਾਪਸ ਆਉਣਾ ਟ੍ਰੈਫਿਕ ਕਰਨਾ ਹੁੰਦਾ ਵੇ ਅਤੇ ਵੀ ਅਸੀਂ ਆਪਣੇ ਆਪ ਨੂੰ ਸਪੈਸ਼ਲਾਈਜ਼ ਕੀਤਾ ਹੋਇਆ ਬਰੁਕਲਿਨ ਕੁਈਨਸ ਅਤੇ ਨਾਸੋ ਕਾਉਂਟੀ ਇਨ ਸਮ ਪਾਰਟ ਆਫ ਸਫਾ ਕਾਉਂਟੀ ਕਿ ਜਿਹੜੀ ਅਸੀਂ ਤੁਹਾਨੂੰ ਅੱਛੀ ਤਰ੍ਹਾਂ ਸਰਵਿਸ ਕਰ ਸਕੀਏ ਤੁਹਾਨੂੰ ਪ੍ਰੋਮਿਸ ਕਰੀਏ ਤੁਹਾਨੂੰ ਘਰ ਦਿਖਾਵਾਂਗੇ ਅਤੇ ਸਾਡੇ ਏਜੰਟ ਤੁਹਾਨੂੰ ਆ ਕੇ ਘਰ ਦਿਖਾ ਸਕਣ ਤੁਹਾਨੂੰ ਮਿਲਣ ਨਾਲ ਜਾਣ ਘਰ ਦਿਖਾਉਣ ਗੱਲਬਾਤ ਕਰਨ ਹੁਣ ਕਈ ਵਾਰ ਹੁੰਦਾ ਦੂਰ ਹੋਏਗਾ ਕਈ ਵਾਰ ਏਜੰਟ ਕਹਿੰਦਾ ਜੇ ਚਲੋ ਮੈਂ ਈਮੇਲ ਕਰ ਦੇਣਾ ਤੁਸੀਂ ਘਰ ਬਾਹਰੋਂ ਵੇਖ ਲਓ ਫਿਰ ਅਸੀਂ ਬਾਅਦ ਚੋਂ ਅਪਾਇੰਟ ਬਣਾਵਾਂਗੇ ਆਈ ਡੋਂਟ ਲਾਈਕ ਇਹੋ ਜਿਹੀ ਸਰਵਿਸ ਹੋਵੇ ਸਰਵਿਸ ਹੋਣੀ ਚਾਹੀਦੀ ਹੈਂਡ ਇਨ ਹੈਂਡ ਸਰਵਿਸ ਕਿ ਤੁਹਾਨੂੰ ਮਿਲਣ ਮਿਲ ਕੇ ਆਪ ਨਾਲ ਜਾ ਕੇ ਤੁਹਾਨੂੰ ਘਰ ਦਿਖਾਇਆ ਗਿਆ ਇਸ ਕਰਕੇ ਅਸੀਂ ਲਿਮਿਟਿਡ ਏਰੀਆ ਕਵਰ ਕਰਦੇ ਹਾਂ ਜਿਹੜਾ ਸਾਡਾ ਕਮਿਊਨਿਟੀ ਦਾ ਮੇਨ ਡੈਂਸਲੀ ਏਰੀਆ ਇਹੋ ਹੀ ਹੈਗਾ ਵੀ ਜਿਵੇਂ ਕੁਈਨਸ ਅਤੇ ਨਾਸਾ ਕਾਉਂਟੀ ਹੈਗੀ ਸੋ ਵੀ ਅਸੀਂ ਅੱਛੀ ਤਰ੍ਹਾਂ ਨਾਸਾ ਕਾਉਂਟੀ ਦੇ ਵਿੱਚ ਇਸ ਟਾਈਮ ਕਿਹੜਾ ਸਭ ਤੋਂ ਜ਼ਿਆਦਾ ਹੌਟ ਏਰੀਆ ਹੋਇਆ ਹੋਇਆ ਜਿਹੜੇ ਸਾਡੇ ਪੰਜਾਬੀ ਉੱਥੇ ਜਾ ਕੇ ਮੂਵ ਹੋਣਾ ਚਾਹੁੰਦੇ ਆ ਕੀ ਉੱਥੇ ਤੁਹਾਡੇ ਕੋਲ ਘਰ ਅਵੇਲੇਬਲ ਨੇ ਜ਼ਿਆਦਾ ਇਸ ਵੇਲੇ ਮੂਵਮੈਂਟ ਜਿਹੜੀ ਹੈ ਵੈਲੀ ਸਟ੍ਰੀਮ ਵੱਲ ਨੂੰ ਹੋ ਰਹੀ ਔਰ ਬਹੁਤ ਵੱਡਾ ਰਿਚਮੌਂਡ ਤੋਂ ਫਲਸ਼ਿੰਗ ਤੋਂ ਬਰੁਕਲਿਨ ਤੋਂ ਬਹੁਤ ਵੱਡੀ ਕਮਿਊਨਿਟੀ ਦੇ ਨੰਬਰ ਦੇ ਵਿੱਚ ਲੋਕ ਜਿਹੜੇ ਨੇ ਵੈਲੀ ਸਟ੍ਰੀਮ ਨੂੰ ਜਾ ਰਹੇ ਨੇ ਔਰ ਵੈਲੀ ਸਟ੍ਰੀਮ 'ਚ ਘਰ ਹੈ ਨੇ ਕੋਈ ਅਸੀਂ ਨਹੀਂ ਗੱਲ ਵੀ ਮਾਰਕੀਟ 'ਚ ਘਰ ਨਹੀਂ ਹੈ ਅਤੇ ਵੈਲੀ ਸਟ੍ਰੀਮ ਦੇ ਲਾਗੇ ਲਾਗੇ ਵੀ ਲੌਂਗ ਆਈਲੈਂਡ ਸਫਰ ਕਾਉਂਟੀ ਇਹਦੇ ਲਾਗੇ ਉਸ ਏਰੀਆ ਦੇ ਵਿੱਚ ਵੀ ਘਰ ਜਿਹੜੇ ਨੇ ਹੈਗੇ ਨੇ ਜਿਹੜੇ ਵਿਕਣ ਵਾਲੇ ਨੇ ਜੀ ਉਹਨਾਂ ਘਰਾਂ ਦੀ ਉਹ ਉਹਨਾਂ ਨੂੰ ਖਰੀਦ ਸਕਦੇ ਬਿਲਕੁਲ ਸੋ ਜਿਹੜੇ ਮਨ ਬਣਾ ਰਹੇ ਨੇ ਉਹ ਐਲਮੌਂਟ ਵੈਲੀ ਸਟ੍ਰੀਮ ਫਰੈਂਕਲਿਨ ਸਕੁਆਇਰ ਗਾਰਡਨ ਸਿਟੀ ਨਿਊ ਹਾਈਟ ਪਾਰਕ ਜਾਂ ਫਿਰ ਜੇਕਰ ਤੁਸੀਂ ਅੱਗੇ ਟਾਊਨ ਆਫ ਨੌਰਥ ਹੈਮਸਟਡ ਦੇ ਵਿੱਚ ਜਾਣਾ ਜਿੱਥੇ ਮੈਨਹੈਸਟ ਹਿਲਸ ਪੈ ਜਾਂਦਾ ਪੋਰਟ ਵਾਸ਼ਿੰਗਟਨ ਪੈ ਜਾਂਦਾ ਐਲਬਰਟਸਨ ਪੈ ਜਾਂਦਾ ਮੈਨਹੈਸਟ ਹਿਲਸ ਪੈ ਜਾਂਦਾ ਅਤੇ ਨਾਲ ਹੀ ਜੇਕਰ ਤੁਸੀਂ ਅੱਗੇ ਟਾਊਨ ਆਫ ਆਸਟਰ ਬੇ ਦੇ ਵਿੱਚ ਜਾਣਾ ਚਾਹੁੰਦੇ ਹੋ ਜਿੱਥੇ ਹਿਕਸਵੈਲ ਪਲੇਨ ਵਿਊ ਮਟਨ ਟਾਊਨ ਜੈਰੀਕੋ ਬੈਥਪੇਜ ਮਿਨੀਓਲਾ ਵੈਸਟਬੈਰੀ ਪੈ ਜਾਂਦਾ ਜੇਕਰ ਤੁਸੀਂ ਅੱਗੇ ਹੋਰ ਸਫਲਕ ਕਾਉਂਟੀ ਜਾਣਾ ਚਾਹੁੰਦੇ ਹੋ ਤਾਂ ਐਗਜ਼ਿਟ 50 ਤੋਂ ਬਾਅਦ ਜਿਹੜਾ ਹੈਗਾ ਬਕਾਇਦਾ ਡਿਕਸ ਹਿਲਸ ਤੋਂ ਬਾਅਦ ਜਿਹੜਾ ਹੈਗਾ ਤੁਸੀਂ ਸਫਲਕ ਕਾਉਂਟੀ ਵੀ ਜਿਹੜਾ ਹੈਗਾ ਜਾ ਸਕਦੇ ਹੋ ਸੋ ਇਹਨਾਂ ਏਰੀਆ ਦੇ ਵਿੱਚ ਓਮਨੀ ਰਿਐਲਟੀ ਜਿਹੜੀ ਹੈ ਤੁਹਾਨੂੰ ਤੁਹਾਡਾ ਡਰੀਮ ਹਾਊਸ ਦਿਵਾਉਣ ਦੇ ਵਿੱਚ ਕਾਮਯਾਬ ਹੋ ਰਹੀ ਹੈ ਮਾਸਟਰ ਮੋਹਿੰਦਰ ਸਿੰਘ ਹੋਰਾਂ ਨਾਲ ਤੁਸੀਂ ਆਪਣੀ ਮੋਰਗੇਜ ਦੀ ਜਾਂ ਫਿਰ ਰੀਅਲ ਇਸਟੇਟ ਦੀ ਜਿਹੜੀ ਹੈਗੀ ਹੈ ਬਕਾਇਦਾ ਤੌਰ ਦੇ ਉੱਤੇ ਐਡਵਾਈਸ ਲੈ ਸਕਦੇ ਹੋ ਔਰ ਜਦ ਗੱਲ ਓਮਨੀ ਦੀ ਹੁੰਦੀ ਹੈ ਪਿਛਲੇ 25 ਸਾਲਾਂ ਤੋਂ ਕੰਮ ਕਰ ਰਹੇ ਨੇ ਬੇਮਿਸਾਲ ਕਿਉਂਕਿ ਇਹਨਾਂ ਦੇ ਪੂਰੇ ਹੋਏ ਨੇ 25 ਸਾਲ ਜਿੱਥੇ ਇਹਨਾਂ ਨੇ ਹਰ ਕਮਿਊਨਿਟੀ ਨੂੰ ਬਾਕਾਇਦਾ ਸਾਡੀ ਪੰਜਾਬੀ ਅਤੇ ਸਿੱਖ ਕਮਿਊਨਿਟੀ ਤੋਂ ਇਲਾਵਾ ਵੀ ਜਿਹੜੀ ਵੱਖ ਵੱਖ ਕਮਿਊਨਿਟੀਆਂ ਹਨ ਭਾਵੇਂ ਬੰਗਾਲੀ ਕਮਿਊਨਿਟੀ ਹੋਏ ਸਾਡੀ ਜਿਹੜੀ ਵੀ ਸਾਊਥ ਏਸ਼ੀਅਨ ਕਮਿਊਨਿਟੀ ਹੈ ਉਹਨਾਂ ਨੂੰ ਆਪਣੀ ਸਰਵਿਸਿਜ਼ ਦਿੱਤੀਆਂ ਹਨ ਔਰ ਅਪਾਰਟਮੈਂਟਸ ਵੀ ਬਕਾਇਦਾ ਤੌਰ ਦੇ ਉੱਤੇ ਰਿਚਮੰਡ ਹਿੱਲ ਦੇ ਵਿੱਚ ਓਮਨੀ ਰਿਐਲਟੀ ਵੱਲੋਂ ਨਿਊ ਕੰਸਟਰਕਟ ਕੀਤੇ ਜਾ ਰਹੇ ਹਨ ਜੇਕਰ ਤੁਸੀਂ ਨਿਊ ਕੰਸਟਰਕਟ ਹਾਊਸ ਚਾਹੁੰਦੇ ਹੋ ਲੌਂਗ ਆਈਲੈਂਡ ਦੇ ਵਿੱਚ ਜਾਂ ਫਿਰ ਕੁਈਨਸ ਦੇ ਵਿੱਚ ਵੀ ਤਾਂ ਨਿਊਲੀ ਕੰਸਟਰਕਟਡ ਹਾਊਸ ਜਿਹੜੇ ਨੇ ਉਹ ਵੀ ਤੁਹਾਨੂੰ ਅਵੇਲੇਬਲ ਹੋਣਗੇ ਆਪਣੀ ਅਪੁਆਇੰਟਮੈਂਟ ਹੁਣੇ ਹੀ ਬੁੱਕ ਕਰਾਓ ਹਾਊਸ ਨੂੰ ਵੇਖਣ ਦੇ ਲਈ ਜਿਹੜਾ ਹੈਗਾ ਓਪਨ ਹਾਊਸ ਇਹ ਬਕਾਇਦਾ ਤੌਰ ਦੇ ਉੱਤੇ ਹਰ ਸੈਟਰਡੇ ਸੰਡੇ ਨੂੰ ਜਿਹੜਾ ਇਹਨਾਂ ਦੀ ਟੀਮ ਵੱਲੋਂ ਕਰਵਾਇਆ ਜਾਂਦਾ 7184417000 'ਤੇ ਕੋਲ ਕਰਕੇ ਆਪਣਾ ਪ੍ਰੀ ਅਪਰੂਵਲ ਅਤੇ ਨਾਲ ਹੀ ਆਪਣਾ ਡਰੀਮ ਹਾਊਸ ਹੁਣੇ ਹੀ ਪਾਓ ਮਨ ਬਣਾਓ ਅਤੇ ਹਰਮਨ ਸਿੰਘ ਜੀ ਦੇ ਕੋਲ ਚਲੇ ਜਾਓ ਕਿਉਂਕਿ ਇੱਥੇ ਮਨ ਬਣਾਉਣਾ ਬੜਾ ਜ਼ਰੂਰੀ ਹੈ ਔਰ ਮਨ ਜਦੋਂ ਤੁਸੀਂ ਬਣਾ ਲਓਗੇ
तो मास्टर मोहिंदर सिंह वर्गे जिहड़े एक्सपीरियंसड इन्हां दे टीम दे मैंबर ने वो भी तुहानू कहणगे कि तुहाडा अमेरिकन ड्रीम पूरा होया। मास्टर जी थैंक यू बहुत बहुत तुसीं सानू ज्वाइन किया, थैंक यू सो मच हरमन सिंह जी तुसीं सानू ज्वाइन किया। नैक्सट वीक मिलांगे और लैके आवांगे ओमनी रियल्टी दे नाल कई होर सारी एडवाइस जिथे तुसीं लै सकदे हो अपना घर, और असीं कह रहे हैं मन बनाओ आ जाओ। थैंक यू सो मच, मिलांगे नैक्सट थर्सडे। तां तक तुसीं जींदे रहो, वसदे रहो, अपने आप नूं खुश रखो, अपने घरदियां नूं खुश रखो, हाँ सब तो इंपॉर्टेंट है अपनी वाइफ नूं जरूर खुश रखो। धन्यवाद, सत श्री अकाल।